तो सतगुरु कह रहे बख्शिश कर रहे याद रखना जेड़ा दिसण विच आ गया ना वह सदा रहा, जेड़ा रूप रंग आर च आ गया वह सदा नहीं रहेगा। सतगुरु के एको ही बोल परमार्थ की सारी कसवटी पूरे उतरते ने। दृश्य मान है सगल मिथेन, जो तेन निगाह दिसन में आ चुका है उस नहीं रह सकता, जो तेन दिस रहा वह रहेगा नहीं। गुरु तेग बहादुर साहब पातशाह ने इस होर इजी लैंग्वेज विच बयान किया, जो उपजो सो बिनस है। पर आज जेड़ा रूप बन चुका है, जेड़ा दृश्य बन चुका है, उसने एक दिन तेरिया अखां तो अदृश्य जरूर हो जाना है, भावे तू हो जाए पहला ते भावे वह पहला उसने चले जाना है। जेड़ा दृश्य बन के आ रहा है, इस वास्ते गुरु दसम पातशाह महाराज ने इस पंक्ति ते खलो के ही अपने आप नूं इह बचन कहे सन, जो हां वो परमेश्वर विच है, कि मेरे शरीर नूं किते रब ना मन बैठे। गुरु साहब दी जिहड़ी अत्रिवी भावना सी उह इसी विच होई कि किते सिख मेरे शरीर दा उपाशक ना रह जाए। इहदे विच कोई शक नहीं, शरीर दे विछोड़े दा उस शरीर दे सत्कार करन दा जी करदा है जिस कोलो कुछ गुरु दियां बख्शां मिलदियां ने, कोई शक नहीं। तां गुरु बाबा अंगद साहिब दे पवित्र बचन, जदों गुरु नानक साहिब नूं शरीरी विछोड़ा होया तां गुरु अंगद साहिब ने दित्ती, त्रिग जीवन संसार ता कै पाछै जीवना, जिस प्यारे सिउ हे तिस आग मर चलिए। बचन कहे सतगुरु कह रहे ने, बख्शिश कर रहे ने। महाराज चंद ने यह माया कई किस्म दी है, भांत शब्द भांति तो आया हिंदी तो, काइंड्स देयर सो मेनी काइंड्स, देयर सो मेनी वैरायटी ऑफ माया, रज गुण तम गुण सत गुण कही है ये तेरी सब माया, चारे खानिया दे जीव ओदी माया है, अंडज जेरज सेतज उत्पुज, कोई जीव आंडे पैदा होंदे ने, जीव झील विचों पैदा होंदे ने, जिस तरह मनुख जाति जीव सलाब विचों पैदा मॉइस्चर चो पैदा होंदे, जिथे मॉइस्चर जरा होंदा तुसी कोई बोरी बिछाओ कुछ दिन बाद थलो कीड़े पैदा हो जाते, सेतज सेजल उत्पुज, पहाड़ा ते कोई बनस्पति बीजन नहीं जाता, दरख्त आपे उग पैंदे ने, जड़ियां बूटियां आपे उगदियां ने, कौन बीजदा है, फुटपाथ से घा कौन बीजदा है, उत्पत्ति चार किस्म की उत्पत्ति। सतगुरु कहते ने कई किस्म नाल माया है, तू चलाया हेत अनेक भांत माया के हेत। सतगुरु कहते किते ना किते रजोगुणी तमोगुणी सतोगुणी नाल जीव जुड़िया होया, माया दे किसे ना किसे ढंग दी लपेट विच आया होया। महाराज अगली पंक्ति अंदर बख्शिश कर रहे ने, कृपालता कर रहे ने, की कह रहे ने, सर पर होवत जानने दा, सर पर, सर पर दे मतलब ने अवश्य महाराज ने पक्की जानना अपने रब, ये हमेशा नहीं रह सकते अनेत, जेड़ा ने न रवे। सतगुरु कहते जो भी तेन संसार ते दिस रहा है, परिवार विच दिस रहा है, जगत विच दिस रहा है, ये कभी सदा नहीं रहेगा, ये बदलन प्रवृत्तिशील है, इहदा नियम है बदलना, कुदरत बदलदी है, कादर कदी नहीं बदलिया। पर कितनी बदली है, एक एक छिन बदल रही है, सूरज सवेरे किस तरह से हो, किस तरह थोड़ी देर किस तरह हो जाएगा, प्रकृति का एक एक चिन्ह बदल दिया पर कादर नहीं बदलता, कुदरत बदली है, कृत बदल रही है, कर्ता नहीं बदलेगा, दृश्य बदलेगा, दृष्टा नहीं बदलेगा, कदी नहीं बदलिया। तुसी अपनी बेटी नूं वेखो, कदी पखे ते गई ते पखा है दृष्टि विच, पखे तो हटे माई ते आ गई पकड़ के, माई तो हट के दीवार ते चली गई, मैं कितने,
बदल दी है। पर जिस नाल असीं माइक सिद्ध कर रहे हैं, पखा सिद्ध कर रहे हैं, दीवार सिद्ध कर रहे हैं, वह थोड़ी बदलिया, वह नहीं अंदर बदलिया। जिहड़ा अंदर बैठा है पारख, वह नहीं बदल रहा, बेटी बदल रही है। वह चेतन, वह ज्योत, वह परमात्मा, वह वाहिगुरु, वह आत्मा, उसनू कोई नाम दे लो ज्ञान की परिभाषा विच, वह नहीं बदला, वह नहीं बदला। तो गुरु साहब कह रहे ने सर पर होवत जान अनेत, महाराज कहते जो कुछ तेनू मिलिया होया दिस रहा यह अनित सदा नहीं रहेगा, भावे वह परिवार है, भावे वह कारोबार है, भावे वह फैक्ट्रियां ने, भावे वह सज्जन मित्र ने, भावे कोई भी सा नहीं रह सकते बदलेंगे। सवेर तो लैके घरों निकलिया कितनी तब्दीली है, कभी किसी नाल मैं किसी नाल विछड़े, किसी नाल बैठे, किसी नाल टूटे, किसी नाल संकल्प जुड़िया, किसी नाल हटिया। सतगुरु कह रहे ने इस वास्ते ये तिना शब्दां दी परीक्षा जिंदगी विच जिसनू समझ आ गई, नित की है, नमित की है ते अनित की है, लफज जीवन में जरूरी समझ लेने। नित ही है, नित है परमात्मा, आत्मा, गुरु, सतगुरु तेग बहादुर साहब जी दे अमोलक बचन, नाम रहो साधु रहो रहो गुर गोबिंद, यह नित चीजा ने लैन वाली। नाम भी किधरे नहीं बदलता, परमात्मा का नाम समय ओ नाम दे नाल नमी प्रगट हुंदा है। मेरा तुहाडा एक शरीर का भी नाम है, किसी का कोई कर्म नाम है। बहुते लोग शायद हो सकता है तो इत्थे गुरबारे च मेरा नाम पूरा ना जान दे, पर ज्ञानी जी कर्म नाम है, कर्म नाम। दस्ट में एक दिन किसी तुहाडे बैंकॉक का राजा साहब ने ना उन्हां दा नाम से किसी कपड़िया कटन पता हो, पर राजा राजा की है, कर्म नाम। गुरु दशम पातशाह तो कुर्बान जावा, मेरे सतगुरु ने एक बचन कहे ने कि तेरे नाम ते बड़े ने अपनी अपनी अकना हर कुल, कर्म नाम ब्रन्नत सुमत। कोई तेन मुरारी कह रहा, कोई तेन गुरधारी कह रहा, कोई तेन वाहेगुरु कह रहा, बीठल कह रहा, कोई माधवे कह रहा। कलगी हर सतगुरु जी का कर्म नाम है, कलगी सजाई नाम कलगी। गुरु हरगोबिंद साहब पातशाह का कर्म नाम मेरी पीरी मालिक, गुरु अर्जन साहब का कर्म नाम शहीदां ने सिरजा, यही है ना, ये कर्म नाम है। कई बार कर्म नाम इन्ना प्रसिद्ध हो जाता है कि असल नाम की लोड़ नहीं पैंदी। तुसीं कह दिंदे हो रागी जथा आया, रागी जथा कर्म नाम है, नाम तो पता ही। असि कहने पाचा आए ने, ग्रंथी सिंह आए ने, ग्रंथी सिंह नाम नहीं पता पर कर्म नाम पता हो गया, मशहूर हो गया। बचन है सतगुरु दया करन कृपा करन बख्शिश करन। मैं उस नाम की गल कर रहा जिहड़ा गुरु को प्राप्त हुंदा, जिदे नाल नमी की रखता हुंदी है, वह कदी नहीं बदलिया। मेरे तुहाडे वड्डे वडेरिया नाम बदल गए, कदी किसी घर ते 10 साल पहला जाओ नेम प्लेट होर लगी हुई सी, हुण नेम प्लेट लगी, ठीक ना। 10-20 साल पहला कोई नेम प्लेट होर सी, 20 साल बाद बंदा गया, दादे का नाम साफ हो गया, हुण दूसरे का आ गया, कदी आएगा उहदा भी साफ हो जाएगा दूजे का। मैं बेनती कर देना, बाबा फरीद ने एक दिन दरवाजा खड़काया, एक नौजवान अंदरों निकलिया। इस नौजवान नूं पुछिया बाबा फरीद ने, बाबा बेटा घर किहदा है? इस नौजवान ने आख्या बाबा मेरा है। आख्या मैं कुछ समा पहले आया सा, खड़का सी, इहदे विचों कुछ होर निकलिया सी, कुछ ने आख्या सी घर मेरा है। आख्या बाबा हां तुसी ठीक कह रहे हो, कुछ समय पहला तुसी आए होंगे, मेरे पिता जी इस घर में रहिंदे सन, इतने क्या होएगा घर मेरा है? ते बाबा फरीद ने पूछ लिया नाम की है, नौजवान ने आख्या उनका आराम सी। ते बाबा फरीद जी ने पूछा इस तो पहला फिर घर के आख्या मेरे दादा दा, इस दादा नाम सी। ते फिर बाबा ने पूछा भी इस तो पहला यह घर किरा सी उदा की नाम है? ते नौजवान ने धौन थले करी ते आख्या मेनू पता नहीं उदा की नाम सी। बाबा फरीद बचन कहे फरीदा किथे तेरे मापिया जिनी तू जानी हो, बदल गया। बाबा शेख ने कह दिता नौजवान
ਸੰਭਲ ਲੈ ਇਸ ਗੱਲ ਨੂੰ ਜੇ ਤੇਰੇ ਪੜਦਾਦੇ ਦਾ ਨਾਮ ਅੱਜ ਤੈਨੂੰ ਨਹੀਂ ਪਤਾ ਰੱਖੀ ਕਰੀ ਤੂੰ ਵੀ ਸੰਸਾਰ ਤੋਂ ਟੁਰ ਜਾਏਗਾ ਤੇਰਾ ਨਾਮ ਵੀ ਕਿ ਨਹੀਂ ਪਤਾ ਬਦਲ ਜਾਏਗਾ ਕਿ ਕਹੇਗਾ ਤੇ ਕੇਵਲ ਨਾਮੀ ਦਾ ਨਾਮ ਹੀ ਰਹੇਗਾ ਸੰਸਾਰ ਤਾਂ ਗੁਰੂ ਸਾਹਿਬ ਕਹਿ ਰਹੇ ਨੇ ਬਖਸ਼ਿਸ਼ ਕਰ ਰਹੇ ਨੇ ਇਸ ਵਾਸਤੇ ਇਹ ਤਿੰਨ ਲਫ਼ਜ਼ ਜ਼ਿੰਦਗੀ ਵਿਚ ਸਮਝ ਲੈਣ ਬਹੁਤ ਜ਼ਰੂਰੀ ਨੇ ਨਿਤ ਨਮਿਤ ਤੇ ਅਨਿਤ ਸਰੀਰ ਹੈ ਤੇ ਅਨਿਤ ਸਦਾ ਨਹੀਂ ਰਹਿ ਸਕਦਾ ਪਰ ਜੇ ਇਸ ਨਮਿਤ ਨੂੰ ਨਿਤ ਵਾਲੇ ਪਾਸੇ ਟੋਰ ਲਈਏ ਤੇ ਸਫਲ ਹੋ ਸਕਦਾ ਸਰੀਰ ਤਾਂ ਰਹੇਗਾ ਨਹੀਂ ਕੋਈ ਵਿਕਾਰੀ ਏ ਉਸਦਾ ਵੀ ਚਲਾ ਜਾਏਗਾ ਕੋਈ ਪਰਮਾਰਥੀ ਏ ਉਸਦਾ ਵੀ ਚਲਾ ਜਾਏਗਾ ਕੋਈ ਗੁਰਮੁਖ ਹੈ ਉਸਦਾ ਵੀ ਚਲਾ ਜਾਏਗਾ ਮਨਮੁਖ ਹੈ ਉਸਦਾ ਵੀ ਚਲਾ ਜਾਏਗਾ ਕਿਸੇ ਵਿਚਾਰੀ ਦਾ ਵੀ ਚਲਾ ਜਾਏਗਾ ਤੇ ਪਰਉਪਕਾਰੀ ਦਾ ਵੀ ਚਲਾ ਜਾਏਗਾ ਰਹੇਗਾ ਨਹੀਂ ਪਰ ਯਾਦ ਰੱਖਣਾ ਪਰਉਪਕਾਰੀ ਗੁਰੂ ਦੀ ਕਿਰਪਾ ਨਾਲ ਗੁਰਮੁਖ ਇਸੇ ਸਰੀਰ ਦੇ ਥਰੂ ਨਿਤ ਵਿਚ ਚਲਾ ਜਾਂਦਾ ਹੈ ਤੇ ਮਨਮੁਖ ਇਸੇ ਸਰੀਰ ਦੇ ਥਰੂ ਅਨਿਤ ਚਲਾ ਜਾਂਦਾ ਵਿੱਚ ਨਿਮਿਤ ਥੋੜੀ ਸਮਝਣ ਦੀ ਕੋਸ਼ਿਸ਼ ਕਰਨੀ ਦੇਹ ਹੈ ਤੇ ਸਦਾ ਨਹੀਂ ਰਹਿ ਸਕਦੀ ਪਰ ਜੇ ਤੂੰ ਇਹਨੂੰ ਗੁਰੂ ਦੇ ਪਾਸੇ ਲਾ ਲਵੇ ਨਿਮਿਤ ਬਣ ਸਕਦੀ ਹੈ ਸਕਦੀ ਹੈ ਤੇ ਜੇ ਤੂੰ ਗੁਰੂ ਵਾਲੇ ਪਾਸੇ ਨਾ ਲਾਏ ਫਿਰ ਅਨਿਤ ਵਾਲੇ ਪੇ ਜਾ ਹੀ ਰਹੀ ਹੈ ਇੱਕ ਐਸਾ ਵੀ ਹੈ ਅਗਰ ਤੂੰ ਇਹਨੂੰ ਨਿਤ ਵਾਲੇ ਪਾਸੇ ਲਾ ਦੇਵੇ ਗੁਰੂ ਵਾਲੇ ਪਾਸੇ ਜੋੜ ਦੇਵੇ ਮਹਾਰਾਜ ਬਖਸ਼ਿਸ਼ ਕਰਦੇ ਨੇ ਰਹਿਮਤ ਕਰ ਇਸ ਨੂੰ ਫਿਰ ਇਸ ਤਰ੍ਹਾਂ ਬਿਆਨ ਕਰਦੇ ਨੇ ਰਾਣਾ ਰਾਓ ਸਭੈ ਕੋ ਚਾਲੈ ਝੂਠ ਛੋੜ ਜਾਹੇ ਪਾਸਾਰ ਨਾਨਕ ਸੰਤ ਸਦਾ ਥਿਰ ਨੇਚਲ ਜਿਨ ਰਾਮ ਨਾਮ ਆਧਾਰ ਮਹਾਰਾਜ ਫਿਰ ਮਰਦੇ ਨੀ ਬਾਬਾ ਕਬੀਰ ਲੈ ਕੇ ਤੇ ਹੀ ਹੋ ਜਾ ਸਰੀਰ ਆਏ ਪਤਤਾਂ ਦਾ ਪਰ ਅੱਜ ਉਹਦੇ ਮੁਕਾਬਲੇ ਤੇ ਮੁਗਲ ਬਾਦਸ਼ਾਹ ਵੀ ਸਰੀਰ ਵਜਾ ਕੇ ਆਏ ਪਰ ਕਿੱਥੇ ਨੇ ਕੌਣ ਜਾਣਦਾ ਉਹਨਾਂ ਨੂੰ ਮੈਂ ਇੱਕ ਦਿਨ ਬੇਨਤੀ ਕੀਤੀ ਸੀ ਆਪ ਜੀ ਨੂੰ ਇੱਕ ਫੋਰਮ ਦਿੱਲੀ ਪਹੁੰਚਿਆ ਉਸਨੇ ਪੁੱਛਿਆ ਉਹਦੇ ਕੋਲ ਉਹਨੇ ਗਾਈਡ ਮੈਪ ਕੱਢਿਆ ਤੇ ਉਹ ਤਾਜਮਹਿਲ ਵਾਲੇ ਪਾਸੇ ਲਾਲ ਕਿਲੇ ਵਾਲੇ ਪਾਸੇ ਵਧਿਆ ਇਹ ਲਾਲ ਕਿਲੇ ਵਿਚ ਐਂਟਰ ਹੋਣ ਲੱਗਾ ਕਿਨੇ ਆਖਿਆ ਪਹਿਲਾਂ ਘੱਟ ਲੈਣ ਪਏਗੀ ਫਿਰ ਤੂੰ ਲਾਲ ਕਿਲੇ ਚ ਐਂਟਰ ਹੋ ਸਕਦਾ ਇਹ ਲਾਲ ਕਿਲੇ ਵਿਚ ਐਂਟਰ ਹੋਇਆ ਟਿਕਟ ਲੈ ਕੇ ਇਸਨੇ ਵੇਖਿਆ ਬਾਹਰ ਆ ਗਿਆ ਇਸਨੇ ਦੁਬਾਰਾ ਪੁੱਛਿਆ ਇੰਡੀਆ ਵਿਚ ਹੋਰ ਕਿਤੇ ਵੇਖਣ ਵਾਲਾ ਕੋਈ ਤੇ ਹੈ ਇਹਨੇ ਆਖਿਆ ਹਾਂ ਆਗੇ ਵਿਚ ਤਾਂ ਮੈਂ ਇਹ ਤਾਜਮਹਿਲ ਪਹੁੰਚਿਆ ਐਂਟਰ ਹੋਣ ਲੱਗਾ ਕਿਸੇ ਨੇ ਆਖਿਆ ਟਿਕਟ ਲੈਣ ਪਏਗੀ ਪੈਸੇ ਦੇਣੇ ਪੈਣਗੇ ਤਾਜਮਹਿਲ ਐਵੇਂ ਨੀ ਵੇਖਿਆ ਜਾ ਸਕਦਾ ਤਾਜਮਹਿਲ ਵੇਖ ਫਿਰ ਬਾਹਰ ਆ ਗਿਆ ਦੁਬਾਰਾ ਦਿੱਲੀ ਪਹੁੰਚਿਆ ਇਸਨੇ ਪੁੱਛਿਆ ਕੋਈ ਹੋਰ ਵੀ ਜਗ੍ਹਾ ਫਿਰਵਾਈ ਹੈ ਕਿਸੇ ਸਿਆਣੇ ਨੇ ਆਖਿਆ ਸਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦਾ ਸਥਾਨ ਲਾਲ ਕਿਲੇ ਇਹ ਉਸ ਰਵਾਇਤ ਦੇ ਮੁਤਾਬਕ ਗੁਰੂ ਦੇ ਪਵਿੱਤਰ ਦਰਬਾਰ ਦੇ ਸਾਹਮਣੇ ਆਣ ਕੇ ਦਰਵਾਜ਼ੇ ਤੇ ਖਲੋਤਾ ਪੈਸੇ ਵਿਚ ਹੱਥ ਚ ਪਾ ਕੇ ਟਿਕਟ ਮੰਗਣ ਦੀ ਕੋਸ਼ਿਸ਼ ਕਰ ਰਿਹਾ ਕਿਸੇ ਸੇਵਾਦਾਰ ਨੇ ਆਖਿਆ ਸੱਜਣਾ ਇੱਥੇ ਟਿਕਟ ਪੈਸਿਆਂ ਦੀ ਨਹੀਂ ਲੱਗਦੀ ਇਹ ਤੇ ਉਹ ਦਰ ਹੈ ਜਹ ਦਰ ਅਵਤ ਜਾਤ ਕੋ ਹਟਕੈ ਨਹੀਂ ਕੋਏ ਸੋ ਦਰ ਕੈਸੇ ਛੋੜੀਏ ਜੋ ਦਰ ਐਸਾ ਹੋਏ ਇਹ ਅੰਦਰ ਵੜਿਆ ਹੈ ਇਸਨੇ ਮੱਥਾ ਟੇਕਿਆ ਸੇਵਾਦਾਰ ਨੇ ਪ੍ਰਸ਼ਾਦ ਦਿੱਤਾ ਤੇ ਨਾਲ ਹੀ ਕਿਹਾ ਜਿਸ ਲੰਗਰ ਛਕਣਾ ਹੋਵੇ ਤੇ ਲੰਗਰ ਚੱਲ ਰਿਹਾ ਇਸਨੇ ਬੜੇ ਪਿਆਰ ਨਾਲ ਗੁਰੂ ਦੇ ਲੰਗਰ ਚੋਂ ਲੰਗਰ ਛਕਿਆ ਤੇ ਫਿਰ ਬਾਹਰ ਨਿਕਲ ਕੇ ਪੁੱਛਿਆ ਕਿਸੇ ਨੇ ਸੱਜਣਾ ਤੂੰ ਤਾਜ ਮਹਿਲ ਗਿਆ ਏ ਸੁਣਾ ਤੂੰ ਕੀ ਵੇਖਿਆ ਤੂੰ ਲਾਲ ਕਿਲੇ ਗਿਆ ਤੂੰ ਕੀ ਵੇਖਿਆ ਤੇ ਤੁਸੀਂ ਗਿਆ ਤੂੰ ਕੀ ਵੇਖਿਆ ਆਖ ਮੈਂ ਦੱਸਣ ਜੁਗਾ ਹੀ ਨੀ ਮੈਂ ਜੋ ਕੁਝ ਵੇਖਿਆ ਮੈਂ ਜਿਸ ਦੇ ਦਰ ਤੇ ਹੁਣ ਗਿਆ ਉੱਥੇ ਮਹਿਲ ਵਾਲੇ ਵੀ ਝੁਕਦੇ ਨੇ ਕਿਲਿਆਂ ਵਾਲੇ ਵੀ ਝੁਕਦੇ ਨੇ ਤਾਜਾਂ ਵਾਲੇ ਵੀ ਝੁਕਦੇ ਨੇ ਇਹ ਉਸ ਦਰ ਦੀ ਮਹਿਮਾ ਹੈ ਕਿਲਿਆਂ ਵਾਲੇ ਚਲੇ ਗਏ ਅੱਜ ਕੋਈ ਨਾਮ ਨੀ ਲਿਆ ਮੈਂ ਲਾਲ ਕਿਲੇ ਵਿਚ ਵੜਿਆ ਸਾਂ ਭੁੱਖਾ ਥੱਕ ਕੇ ਨਿਕਲਿਆ ਵਾਂ ਤਾਜਮਹਿਲ ਵਿਚ ਵੜਿਆ ਸਾਂ ਤੇ ਭੁੱਖਾ ਤੇ ਕਲਪਨਾ ਲੈ ਕੇ ਨਿਕਲਿਆ ਵਾਂ ਪਰ ਮੈਂ ਸੀਸਗੰਜ ਵਿਚ ਵੜਿਆ ਤੇ ਸਰੀਰ ਕਰਕੇ ਰੱਖ ਨਿਕਲਿਆ ਮਨ ਕਰਕੇ ਸ਼ਾਂਤ ਹੋ ਕੇ ਨਿਕਲਿਆ ਫਰਕ ਹੈ ਅਨਿਤ ਤੇ ਨਿਕਲਾ ਸਾਨੂੰ ਕਹਿ ਰਹੇ ਨੇ ਮਹਾਰਾਜ ਇਸ ਪੰਦਰ ਬਖਸ਼ਿਸ਼ ਕਰਨਗੇ ਕਿਰਪਾਲਤਾ ਕਰਨਗੇ ਸਤਿਗੁਰੂ ਮੈਨੂੰ ਅਤੇ ਤੁਹਾਨੂੰ ਤੇ ਮਹਾਰਾਜ ਨੇ ਯਾਦ ਰੱਖਣਾ ਜਿੰਨੇ ਵੀ ਤੈਨੂੰ ਮਾਇਆ ਦੇ ਦ੍ਰਿਸ਼ ਦਿਸ ਰਹੇ ਨੇ
ਜਿਨ੍ਹਾਂ ਨਾਲ ਤੂੰ ਹਿੱਤ ਬੈਠਾ ਹੈ। ਸਰ ਪਰ ਹੋਵਤ ਜਾਣ ਅਨੇਤ, ਸਤਿਗੁਰ ਕਹਿੰਦੇ ਹਰ ਹਾਲ ਵਿੱਚ ਬਿਨਸ ਜਾਣਗੇ ਤੇ ਛੱਡਣੇ ਪੈਣਗੇ। ਜੇ ਤੇ ਪ੍ਰਾਰਬਧ ਕਰੀ ਏਡੀ ਲੰਮੀ ਚੰਗੀ ਹੋਵੇ, ਜੇ ਤੂੰ ਨਾ ਸੁੱਖਾਂ ਨੂੰ ਸੁੱਖ ਤੈਨੂੰ ਨਾ ਚਿੰਤਾ, ਤੈਨੂੰ ਤੇ ਸੁੱਖਾਂ ਨੂੰ ਛੱਡ ਕੇ ਜਾਣਾ ਪੈਣਾ, ਤੈਨੂੰ ਤੇ ਅਨੁਸਾਰ ਛੱਡ ਕੇ ਜਾਣਾ ਪੈਣਾ। ਕਈ ਵਾਰੀ ਕਰਮ ਚੰਗਾ ਹੁੰਦਾ ਸਾਰੀ ਉਮਰ ਹੀ ਸੁੱਖ ਮਿਲਦੇ ਰਹਿੰਦੇ ਨੇ, ਪਰ ਸਤਿਗੁਰ ਕਹਿੰਦੇ ਜੇ ਸੁੱਖ ਤੇਰਾ ਸਾਥ ਨਾ ਵੀ ਛੱਡਣ, ਤੈਨੂੰ ਤੇ ਇਹਨਾਂ ਨੂੰ ਛੱਡਣਾ ਹੀ ਪੈਣਾ। ਇਹ ਕਾਰਕ ਨੂੰ ਛੱਡਣੇ ਪੈਣੇ, ਇਹ ਮੋਹ ਸੰਸਾਰ ਦੀ ਮਾਇਆ ਤੈਨੂੰ ਇੱਕ ਦਿਨ ਛੱਡਣੀ ਪੈਣੀ। ਇਹ ਸਦਾ ਨਹੀਂ ਰਹਿ ਸਕਦੀ, ਅਨੇਤ ਹੈ, ਨਿਤ ਨਹੀਂ ਰਹਿ ਸਕਦੀ, ਹਮੇਸ਼ਾ ਨਹੀਂ ਰਹਿ ਸਕਦੀ। ਗੁਰੂ ਸਾਹਿਬ ਕਹਿੰਦੇ ਤਾਂ ਅਗਲੀ ਪੰਕਤੀ ਸਤਿਗੁਰ ਬਖਸ਼ ਕਰਦੇ, ਹਾਂਜੀ। ਰੰਗ ਦਾ ਮਤਲਬ ਹੈ ਪਿਆਰ, ਮੋਹ। ਸਤਿਗੁਰ ਕਹਿੰਦੇ ਨੇ ਕਿ ਬੰਦਾ ਦਰਖਤ ਦੀ ਛਾਂ ਹਿੱਤ ਲਾ ਬੈਠੇ, ਤੁਸੀਂ ਦਰਖਤ ਦੀ ਛਾਂ ਥੱਲੇ ਮੰਜੀ ਬਿਠਾ ਬਿਠਾ ਤੇ ਸਮਾਂ ਨਹੀਂ ਰਿਹਾ, ਬਦਲ ਗਿਆ ਹੈ। ਲੋਕ ਏਸੀ ਲਾ ਕੇ, ਪੱਖੇ ਲਾ ਕੇ ਬੈਠਦੇ ਨੇ। ਕਦੀ ਸਮਾਂ ਸੀ ਅੱਜ ਤੋਂ 40-50 ਸਾਲ ਪਹਿਲਾਂ, ਅੱਜ ਵੀ ਹਿੰਦੁਸਤਾਨ ਵਿਚ ਲੋਕ ਦਰਖਤ ਦੀ ਛਾਂ ਤੇ ਬੈਠਦੇ। ਯਾਦ ਰੱਖਣਾ, ਛਾਂ ਪਰ ਛਾਵੇਂ ਨਾਲ ਟਾਈ, ਜਿੱਥੇ ਸੂਰਜ ਇਧਰ ਹੋਏਗਾ ਛਾਂ ਇਧਰ ਹੋਏਗੀ, ਸੂਰਜ ਇਧਰ ਆ ਜਾਏ ਛਾਂ ਇਧਰ ਹੋ ਜਾਏ। ਤੇ ਸਤਿਗੁਰ ਕਹਿੰਦੇ ਨੇ ਸੰਸਾਰ ਦਰਖਤ ਦੀ ਛਾਂ ਹੈ, ਇਹ ਨਹੀਂ ਰਹਿ ਸਕਦਾ, ਚੱਲ ਰਿਹਾ ਪਤਾ ਨੀ ਕਦ ਚੱਲ ਰਿਹਾ। ਜਿਸ ਆਸਨ ਹਮ ਬੈਠੇ ਕਿਤੇ ਬੈਠ ਗਏ, ਕਿੰਨੇ ਬੈਠ ਗਏ। ਸਤਿਗੁਰ ਕਹਿੰਦੇ ਜਿਹੜੇ ਪੰਧਰਾਂ ਤੋਂ ਥੱਲੇ ਪੈਰ ਨਹੀਂ ਸਨ ਲੰਬੇ, ਗੁਰੂ ਸਾਹਿਬ ਕਰੇ ਉਹਨਾਂ ਨੂੰ ਪਰਿਸ਼ਰ ਕਿਰਪਾ ਕਰੇ, ਸਾਡੇ ਨਾਲ ਇਹਨਾਂ ਪੈਰੀ ਟੁਰਨਾ ਪੈਂਦਾ ਕੰਡਿਆਂ ਤੇ। ਸਤਿਗੁਰ ਕਹਿੰਦੇ ਤੇ ਦਰਖਤ ਛਾਂ ਵਰਗਾ ਸੁਨੇ ਭਾਈ, ਤੂੰ ਇਹਨਾਂ ਨਾਲ ਜੁੜ ਬੈਠਾ। ਬਿਰਖ ਕਿਛਾਇਆ ਸਿਉਂ ਰੰਗ ਲਾਵੈ, ਤੂੰ ਇਹਦੇ ਨਾਲ ਜੁੜ ਬੈਠਾ, ਇਹਦੇ ਨਾਲ ਪਿਆਰ ਕਰ ਬੈਠਾ, ਇਹ ਤੇ ਬਦਲੇਗਾ, ਇਹ ਤੇ ਸਦਾ ਕਰਨੀ ਇੱਕ ਰਸ ਨਹੀਂ ਰਹਿ ਸਕਦਾ। ਬਿਰਖ ਕੀ ਛਾਇਆ ਸਿਉਂ ਰੰਗ ਲਾਵੈ, ਛਾਂ ਨਾ ਇਹ ਬਦਲੇਗੀ। ਪ੍ਰਾਣ ਦੇ ਰੂਪੀ ਸੁੱਖ ਤੇ ਦੁੱਖ ਜ਼ਰੂਰ ਬਦਲਣਗੇ ਸਰੀਰ ਦੇ, ਇਹ ਦਰਖਤ ਦੀ ਛਾਂ, ਸਰੀਰ ਰੂਪੀ ਦਰਖਤ ਦੀ, ਇਹਨੇ ਬਦਲਣਾ। ਉਤਾਰ ਚੜਾਵ ਆਉਣਗੇ, ਇੱਕ ਰਸ ਨਹੀਂ ਰਹਿ ਸਕਦਾ, ਬਦਲਣੇ ਨੇ। ਇਹ ਤੇ ਦਰਖਤ ਦੀ ਛਾਂ ਵਾਂਗ ਨੇ, ਕਦੀ ਇੱਧਰ ਕਦੀ ਸਵੇਰੇ ਸੂਰਜ ਚੜਿਆ ਇੱਧਰ ਦੀ ਛਾਂ, ਇੱਧਰ ਸੂਰਜ ਇੱਧਰ ਆ ਗਿਆ ਛਾਂ ਇੱਧਰ। ਸਤਿਗੁਰ ਕਹਿੰਦੇ ਸੰਸਾਰ ਕੇਵਲ ਤੇ ਕੇਵਲ ਦਰਖਤ ਦੀ ਛਾਂ, ਤੇ ਤੂੰ ਇਹਦੇ ਨਾਲ ਚਲਾ ਬੈਠਾ। ਤੂੰ ਦਰਖਤ ਕੋਲੋਂ ਗੁਣ ਲੈਣੇ ਸਨ, ਪਰ ਤੂੰ ਤੇ ਛਾਂ ਵਿੱਚ ਬੈਠ ਗਿਆ। ਜੇ ਤੂੰ ਖੁਦ ਦੇ ਗੁਣ ਲੈ ਲੈਂਦਾ, ਫਿਰ ਤੇਰੇ ਜੀਵਨ ਦਾ ਖੇੜਾ ਕੁਛ ਹੋਰ ਹੁੰਦਾ। ਦਰਖਤ ਆਪਣੀ ਤੇ ਕੜਾ ਹੈ, ਛਾਂ ਬਦਲ ਗਈ, ਇਹ ਗੱਲ ਹੈ ਨਾ। ਕਦੇ ਨੀ ਬਦਲ ਰਿਹਾ, ਛਾਂ ਬਦਲ ਰਹੀ ਹੈ। ਪਰਮਾਤਮਾ ਤੇ ਆਪਣੀ ਥਾਂ ਤੇ ਖੜਾ ਹੈ, ਕੇਵਲ ਬਦਲਾਤ ਮਾਇਆ ਵਿੱਚ ਹੈ। ਬਦਲਾਟ ਕੇਵਲ ਪ੍ਰਕਿਰਤੀ ਵਿੱਚ ਹੈ, ਕਾਦਰ ਵਿੱਚ ਕੋਈ ਬਦਲਾਟ ਨਹੀਂ, ਕੁਦਰਤ ਵਿੱਚ ਬਦਲਾਟ ਹੈ। ਸਤਿਗੁਰੂ ਕਹਿ ਰਹੇ ਨੇ, ਬਖਸ਼ਿਸ਼ ਕਰ ਰਹੇ ਨੇ, ਕਿਰਪਾਲਤਾ ਕਰ ਰਹੇ ਨੇ। ਸਭ ਨੇ ਜਿੱਥੇ ਦਰਖਤ ਦੀ ਵਡਿਆਈ ਕੀਤੀ ਹੈ ਬਾਣੀ ਵਿੱਚ, ਮਹਾਰਾਜ ਕਹਿੰਦੇ ਦਰਵੇਸ਼ਾਂ ਨੂੰ ਲੋੜ ਅੱਖਾਂ ਵਿਰਾਨ ਚ, ਕਿਸੇ ਫਕੀਰ ਨੂੰ ਤੇ ਦਰਖਤ ਕੋਲੋਂ ਮਰ ਲੈਣੀ ਚਾਹੀਦੀ ਜ਼ਿੰਦਗੀ ਵਿੱਚ, ਕਿਸੇ ਦਰਵੇਸ਼ ਨੂੰ, ਕਿਸੇ ਜਗਿਆਸੂ ਨੂੰ ਦਰਖਤ ਕਰਨਾ। ਜੇ ਤੁਹਾਡਾ ਤਪਸ਼ ਦੀਆਂ ਕਿਰਨਾਂ ਸੂਰਜ ਦੀਆਂ ਆਪਣੇ ਤੇ ਸਹਾਰ ਕੇ ਥਲੇ ਬੈਠਣ ਵਾਲੇ ਇਨਸਾਨ ਦਿੰਦਾ, ਇਹ ਸੁਭਾਅ ਦਰਖਤ ਦਾ। ਤੇ ਕਈ ਵਾਰੀ ਤੇ ਐਸਾ ਹੁੰਦਾ, ਬੰਦਾ ਥੱਕਿਆ ਤੁਰਿਆ ਆਇਆ ਤੇ ਛਾਂ ਵੇਖ ਕੇ ਥੱਲੇ ਆਰਾਮ ਕੀਤਾ, ਜਾਂ ਤੂੰ ਸਰੀਰ ਦਰਵਾਸ ਵਿੱਚ ਆਇਆ
ਉੱਤੇ ਛਾਂ ਹਟਿਆ ਉਸੇ ਵੇਲੇ ਨਜ਼ਰ ਭਰ ਕੇ ਵੇਖਿਆ ਦਰਖਤ ਤੇ ਜੇਕਰ ਫਲ ਲੱਗੇ ਰਹੇ ਤੇ ਵੱਟਾ ਚੁੱਕੇ ਤੇ ਸੂਟੀ ਚੁੱਕ ਮਾਰਨਾ ਸ਼ੁਰੂ ਕਰ ਦਿੱਤਾ। ਦਰਖਤ ਨੇ ਫਿਰ ਵੀ ਇਤਰਾਜ਼ ਨਹੀਂ ਕੀਤਾ, ਇਸਨੇ ਵੱਟਾ ਮਾਰਿਆ, ਦਰਖਤ ਨੇ ਫਲ ਸੁੱਟਿਆ। ਇਸਨੇ ਸੂਟੀ ਮਾਰੀ ਹੈ, ਦਰਖਤ ਨੇ ਫਲ ਸੁੱਟਿਆ। ਜਿੰਨਾ ਬੂਟਾ ਫਲ ਲੱਗ ਜਾਂਦਾ ਉਨਾ ਥੱਲੇ ਨਿੱਕੇ ਨਿੱਕੇ ਬੱਚੇ ਵੀ ਤੁੜਦੇ ਨੇ, ਡਾਂਗੀਆਂ ਚੁੱਕੀਆਂ ਹੋਈਆਂ। ਸਤਿਗੁਰੂ ਗ੍ਰੰਥ ਸਾਹਿਬ ਇਸ ਗੱਲ ਦੀ ਗਵਾਹੀ ਭਰਦੇ ਨੇ, ਜਦੋਂ ਬਾਬਾ ਲਹਿਣਾ ਜੀ ਨੂੰ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਦਾ ਗੁਣਾਂ ਦਾ ਫਲ ਲੱਗਿਆ ਤੇਰੇ ਲੋਕ ਨਿਰਵਿਘਨ ਰੂਪ ਸੋਧੀ। ਸਾਨੂੰ ਕਹਿਣਾ ਪਿਆ ਬ੍ਰਹਮ ਸਪੂਰ ਜਿਉਂ ਨਿਵੈ ਖਵੈ ਕਸ ਬਿਮਲ ਵਿਚਾਰ। ਬ੍ਰਹਮ ਮੈਨੇ ਦਰਖਤ, ਸਪੂਰ ਮੈਨੇ ਫਲ ਨਾਲ ਭਰਿਆ ਹੋਇਆ, ਬੂਰ ਨਾਲ ਭਰਿਆ ਹੋਇਆ। ਜਿਉਂ ਨਿਵੈ ਜਿਵੇਂ ਨੂੰ ਜਾਂਦਾ, ਖਵੈ ਕਸਰ ਖਾਂਦਾ, ਲੋਕ ਛੋਟੇ ਮਾਰਦੇ ਲਾਣੀਆਂ ਖਿੱਚਦੇ ਨੇ, ਮਨ ਵਿਚਾਰ ਹੈ ਪਰ ਫਿਰ ਵੀ ਆਪਣੇ ਪਵਿੱਤਰ ਵਿਚਾਰ ਫਲ ਬਖਸ਼ਿਸ਼ ਕਰਦਾ। ਤਖਤ ਸਾਹਿਬ ਕਹਿੰਦੇ ਤੈਨੂੰ ਤੇ ਦਰਵੇਸ਼ ਨੂੰ ਚਾਹੀਦਾ ਰੁੱਖ ਕੋਲੋਂ ਅਕਲ ਲੈ ਲਵੇ, ਗੁਰਮੁਖ ਨੂੰ ਚਾਹੀਦਾ ਇੱਕ ਚੰਗੇ ਪੁਰਸ਼ ਨੂੰ ਚਾਹੀਦਾ ਦਰਖਤ ਕੋਲੋਂ ਰਿਲੀਸ ਮੰਗੇ। ਮੈਨੂੰ ਵੀ ਆਪਣੇ ਕੋਲੇ, ਮੈਨੂੰ ਵੀ ਅਗਰ ਕੋਈ ਪਰਿਵਾਰ ਵਿੱਚ ਮਾੜਾ ਕਰੇ ਤਾਂ ਮੈਂ ਕਿਸੇ ਦਾ ਭਲਾ ਕਰ ਸਕਾਂ, ਮੈਨੂੰ ਕੋਈ ਪਿਆਰ ਵਿਚ ਪੜਾ ਕਵੇ ਤਾਂ ਵੀ ਮੈਂ ਚੰਗੀ ਸੋਚ ਰੱਖ ਸਕਾਂ, ਜੇਕਰ ਮੈਨੂੰ ਸਮਾਜ ਵਿਚ ਕੋਈ ਭੈੜਾ ਹੋਵੇ ਤਾਂ ਵੀ ਮੈਂ ਕਿਸੇ ਦੇ ਕੰਮ ਆ ਸਕਾਂ। ਮੈਨੂੰ ਵੀ ਐਸੀ ਦੌਲਤ ਦੇ, ਦਰਖਤ ਕੋਲੋਂ ਐਸੀ ਵਿਚਾਰ ਦੁਆਰਾ ਗੁਰੂ ਗ੍ਰੰਥ ਸਾਹਿਬ ਪਿਤਾ ਰਾਜ ਨੇ ਆਖਿਆ ਗੁਰਸਿੰਘ ਮੰਗਲ ਕਰ, ਦਰਵੇਸ਼ਾਂ ਨੂੰ ਲੋੜ ਹੈ ਰੁੱਖਾਂ ਦੀ ਜਿਆਦਤ, ਰੁੱਖ ਵਰਗਾ ਜੀਕਾ ਦਰਖਤ ਵਰਗਾ ਜੀਕਾ ਚਾਹੇ ਦਰਵੇਸ਼। ਸਤਿਗੁਰੂ ਕਹਿ ਰਹੇ ਬਖਸ਼ਿਸ਼ ਕਰ ਰਹੇ, ਮਹਾਰਾਜ ਕਹਿੰਦੇ ਭਗਤ ਰੱਖੀ ਦਰਖਤ ਨਾਲ ਚਿੱਤ ਲਾਈ ਛਾਂ ਨਾਲ ਚਿੱਤ ਨਾ ਲਾਈ ਛਾਂ ਚਲੇ। ਦਰਖਤ ਆਪਣੀ ਸਥਾਨ ਤੇ ਸਥਿਰ, ਮੈਂ ਹੱਥ ਜੋੜ ਕੇ ਬੇਨਤੀ ਕਰਦਾ। ਕਈ ਲੋਕ ਕਹਿੰਦੇ ਨੇ ਜੀ ਕੀ ਕਰੀਏ, ਮੈਂ ਤੇ ਛੱਡਣਾ ਚਾਹੁੰਦਾ ਹੋ, ਸੰਸਾਰ ਨੀ ਮੈਨੂੰ ਛੱਡਦਾ। ਯਾਦ ਰੱਖਣਾ ਗੁਰਮਤ ਇਸ ਗੱਲ ਨਾਲ ਬਿਲਕੁਲ ਸਹਿਮਤ ਨੇ, ਅੰਦਰ ਕਿਤੇ ਨਾ ਕਿਤੇ ਪਕੜ ਸੰਸਾਰ ਦੀ ਆਪਣੇ ਅੰਦਰ ਹੈ। ਹੱਥ ਜੋੜ ਕੇ ਬੇਨਤੀ ਕਰਦਿਆਂ ਆ ਕੰਧ ਦਾ ਥੰਬਾ ਇਸ ਨੂੰ ਜੱਫਾ ਮਾਰ ਕੇ ਖਲੋ ਜਾਓ ਤੇ ਥੋੜੀ ਦੇਰ ਬਾਅਦ ਤੁਰ ਕੇ ਪੌੜੀਆਂ ਵੱਲ ਜਾਓ, ਜਿਹਦੇ ਕੰਧ ਤੁਹਾਡੇ ਮਗਰ ਆ ਗਈ ਫਿਰ ਤੇ ਸਮਝਾਂਗੇ ਸੰਸਾਰ ਕਿਸੇ ਮਗਰ ਹੁੰਦਾ, ਬੰਦਾ ਹੀ ਨੀ ਚੜਦਾ ਜੱਫਾ। ਜੀਵ ਅੰਦਰੋਂ ਫਸਿਆ ਪਿਆ ਸੰਸਾਰ ਵਿਚ ਪਲ ਪਲ ਵਿਕਾਰ ਚ, ਵਿਕਾਰ ਚ ਫਸਿਆ ਪਿਆ, ਕਿਤੇ ਪ੍ਰਭ ਵਿਚ ਫਸ ਗਿਆ, ਵਡਿਆਈ ਵਿਚ ਫਸ ਗਿਆ, ਕਿਤੇ ਵਿਕਾਰ ਵਿਚ ਫਸ ਗਿਆ, ਇਹ ਆਪ ਫਸਿਆ ਹੋਇਆ, ਕਿਤੇ ਮੋਹ ਵਿਚ ਫਸ ਗਿਆ, ਨਹੀਂ ਹਟਦਾ ਪਿਆ। ਸੰਸਾਰ ਕਦੀ ਕਿਸੇ ਦੇ ਪਿੱਛੇ ਤੱਕ ਨਹੀਂ ਲਿਆਇਆ। ਜੇ ਆਉਂਦਾ ਹੁੰਦਾ ਸਤਿਗੁਰੂ ਗੁਰੂ ਨਾਨਕ ਸਾਹਿਬ ਸਪਸ਼ਟ ਕਰਦੇ ਨੇ, ਵੱਲੇ ਦੇ ਕੰਨ ਬਾਬਾ ਰੋਵੀਆ ਕੋਈ ਮੈਂ ਨਾ ਮੋਇਆ ਲਾ ਲੇ, ਸਭ ਦੁਨੀਆਂ ਆਪਣੇ ਸੁੱਖਾਂ ਨੂੰ ਰੋ ਰਹੀ ਹੈ, ਕੋਈ ਕਿਸੇ ਨੂੰ ਨਹੀਂ ਜਾਂਦਾ, ਆਪਣੇ ਮੋਹ ਵਿੱਚ ਹੋ ਰਹੀ ਹੈ, ਆਪਣੇ ਹਿੱਤ ਵਿੱਚ ਹੋ ਰਹੀ, ਕੋਈ ਕਿਸੇ ਨੂੰ ਨਹੀਂ ਜਾਂਦਾ। ਗੁਰਦੇਵ ਕਿਰਪਾ ਕਰਦੇ ਨੂੰ ਬਖਸ਼ਿਸ਼ ਕਰਦੇ ਹੋ, ਇਸ ਵਾਸਤੇ ਮਹਾਰਾਜ ਨੂੰ ਦੇਖ ਕੇ ਛਾਇਆ ਚੋਰਾ ਗਾਵਾ ਆਖਿਆ ਜੀ ਤੂੰ ਦਰਖਤ ਦੀ ਸ਼ਾਨ ਨਾਲ ਪਿਆਰ ਪਲੇਗਾ ਇਹ ਬਦਲਣੀ ਹੈ। ਬਦਲੇਗੀ ਸਤਿਗੁਰ ਕਹਿੰਦੇ ਜਦੋਂ ਬਦਲੇਗੀ ਫਿਰ ਕੀ ਹੋਏਗਾ। ਹਾਂਜੀ ਕਿਵੇਂ ਸਪਸ਼ਟ ਗੁਰੂ ਨੇ ਗੱਲ ਕਰ ਦਿੱਤੀ, ਛੋਇਆ ਕੀ ਸੀ ਮਾਇਆ ਸੰਸਾਰ ਤੇ ਦਰਖਤੀ ਹੈ ਲੋਕਾਰ। ਸਤਿਗੁਰ ਕਹਿੰਦੇ ਤੂੰ ਲੋਕਾਰ ਨੂੰ ਛੱਡੇ ਛੋਲਾ ਪਾਇਆ ਤੇ ਬਿਨਸਣਾ ਬਦਲਣਾ, ਤੇ ਜਦੋਂ ਬਦਲ ਲਏਗੀ ਤੇ ਮੁਖ ਤਪਸ਼ ਲੱਗੇਗੀ ਗੁਰੂ ਨਾਲ।